खड़ जा नजरा, बड़ी काली च लगदा है। ओ ना ना भाई, काली तो कोई नहीं, बस वैसे ही चले अंदर बड़े ओ। चल बग जी, पहला लड्डू तो खा लै। ये कादी खुशी च? ओ ब्याह हो गया मेरे मुंडे दा, इसे खुशी च बंटदे आ लड्डू। लो जी, होर की चाहिए फिर, तो बढ़िया गल है। ओ भाई यार, तू भी करा ला हुण ब्याह, अपने नाल दे तां यार सारे ब्याह ही गए, तू ही रह गया हुण। हाँ हाँ भाई, बस मैं भी कराना छेती। लै इहदा कित्थों हो जूगा? क्यों बापू, इहदा क्यों नहीं होना? इहदे बापू ने तां किते होर मंगणा करिया होया सी। ओ आ जा, तैनू घरे जाके दसदा। लड्डू बड़ा स्वाद आ, देखी कि ब्याह तो नहीं करा लिया साले? जो ब्याह कराऊंगा थोनू नहीं पता लगूगा साले ब्याह दे होए ना। फिर लड्डू का दी खुशी च? वो खुशी खाशी कोई नहीं, वो तो जैला फिरदा सी गली च लड्डू बांटदा, उहदे मुंडे दा ब्याह सी, नाले साला लड्डू दे गया, नाले ताना मार गया। केड़ा मिणा मार गया? साला मैनू कहिंदा तेरा तो ब्याह नहीं हो सकता, वो तो छड़ा मरेगा। ले साले, उन्हें तो अज आपका मुंडा ब्याह है, तेरा ब्याह तो बचपन च होया होया। चुप होए, उन्हें जबड़ियां मरी जाने साले। साडे घरें बजुर्ग दसते होंगे सी भी तेरा दादा बचपन तेरा रिश्ता तय कर। ओए ओही ना बकवास मारी जाओ। वो बकवास नहीं करता बई, ये तेरा दादा सुलखण सिंह बचपन में तेरा रिश्ता पक्का कर गया सी, साडे घरे भी गल्लां हुंदियां सी। ले दस, तेनू नहीं पता, बाकी सारे पिंड च पता भी तेरा ब्याह होया होया। पक्की गल है? जमा पक्की गल है बई। ओए फिर दस, किहड़ा पिंड मेरे सहुरिआं दा है? तेरे सहुरिआं दा पिंड तां तो पता नहीं यार। तेरे सोहरियां दा पिंड तां कोई पुराना पिंड दा बुढ़ा ही दस सकदा है, जेड़ा उस टाइम रिश्ता कराउण तेरे दादे नाल गया। केड़ा बुढ़ा भाई? हैं बुढ़ा पिंड दा बुढ़ा तां यार फुड़क गए सारे, मैनू नहीं लगता कोई बचिया। हाँ है कबूड़ा। केड़ा वे? अपना मक्खन बुढ़ा। मक्खन बुढ़ा भी फुड़क जे। चल आ जाओ भाई, आ जाओ आ जाओ आ जाओ।
ਗਾ ਕਿਹੜਾ ਪੈ ਗਿਆ ਗਾ ਬਾਬਾ ਗਾ ਨਹੀਂ ਵਿਆਹ ਇਹਦਾ ਵਿਆਹ ਹਾਂ ਵਿਆਹ ਵਿਆਹ ਮੈਂ ਬੜੇ ਦੇਖੇ ਯਾਰ ਉਹ ਮੈਂ ਨਰਿੰਜਣ ਸਿੰਘ ਦਾ ਮੁੰਡਾ ਗੁੰਡਾ ਕਿਹੜਾ ਗੁੰਡਾ ਗੁੰਡਾ ਨਹੀਂ ਬਾਬਾ ਮੁੰਡਾ ਏ ਮੁੰਡਾ ਮੁੰਡਾ ਉਹ ਮੈਂ ਤੁਹਾਡੇ ਬਚਪਨ ਦੇ ਜਿਗਰੀ ਯਾਰ ਸਲੱਖਣ ਸਿੰਘ ਦਾ ਪੋਤਾ ਸਲੱਖਣ ਸਿੰਘ ਦਾ ਪੋਤਾ ਖੋਤਾ ਕਿਹੜੇ ਖੁੱਲ ਗਿਆ ਖੋਤਾ ਉਹ ਖੋਤਾ ਨਹੀਂ ਬਾਬਾ ਪੋਤਾ ਪੋਤਾ ਸਲੱਖਣ ਸਿੰਘ ਦਾ ਪੋਤਾ ਇਹ ਸਲੱਖਣ ਸਿੰਘ ਉਹ ਤਾਂ ਮੇਰਾ ਜਿਗਰੀ ਯਾਰ ਸੀ ਹਾਂ ਬਾਬਾ ਮੈਂ ਸਲੱਖਣ ਸਿੰਘ ਦਾ ਪੋਤਾ ਤੂੰ ਤੇ ਮੇਰਾ ਦਾਦਾ ਬਚਪਨ 'ਚ ਮੇਰਾ ਵਿਆਹ ਕਰਕੇ ਆਏ ਸੀ ਪਤਾ ਕਿਹੜਾ ਪਿੰਡ ਸੀ ਪਿੰਡ ਤਾਂ ਫਿਰ ਜੱਟਾਂ ਦੀ ਐਂ ਹੁੰਦੀ ਆ ਉਹ ਹਿੰਟ ਨਹੀਂ ਬਾਬਾ ਪਿੰਡ ਉਹ ਜਿੱਥੇ ਮੈਂ ਮੰਗਿਆ ਮੈਨੂੰ ਪਿੰਡ ਦੱਸ ਦਿਓ ਬਾਬਾ ਪਿੰਡ ਦੱਸ ਦਿਓ ਸਾਰਿਆਂ ਦਾ ਪਿੰਡ ਪੁੱਛਦਾ ਹਾਂ ਸਹੁਰਿਆਂ ਦਾ ਪਿੰਡ ਪਤਾ ਬਾਬਾ ਕਿੱਥੇ ਆ ਪਤਾ ਸਭ ਪਤਾ ਦੱਸ ਬਾਬਾ ਕਿਹੜਾ ਪਿੰਡ ਆ ਫਿਰ ਚੜ੍ਹਦੇ ਵੱਲ ਨੂੰ ਚਾਰ ਪਿੰਡ ਛੱਡ ਕੇ ਟੋਬੇ ਦੇ ਨਾਲ ਪੰਜਵਾਂ ਪਿੰਡ ਤੇਰੇ ਸਹੁਰਿਆਂ ਦਾ ਮੈਨੂੰ ਵੀ ਲੈ ਜਾ ਵਿਆਹ ਲੈ ਇਹਨੇ ਤਾਂ ਦੇਖ ਲਿਆ ਵਿਆਹ ਹਾਂ ਜੋ ਛੇਤੀ ਆਪਾਂ ਜਾਗਰ ਬਾਈ ਹਾਂ ਨਾਜਰਾ ਕੀ ਗੱਲ ਹੋ ਗਈ ਬਾਈ ਗੱਲ ਦੱਸ ਯਾਰ ਸਾਰੇ ਪਿੰਡ ਵਾਲੇ ਕਹੀ ਜਾਂਦੇ ਆ ਵੀ ਤੇਰਾ ਛੋਟੇ ਹੁੰਦੇ ਦਾ ਵਿਆਹ ਹੋਇਆ ਸੀ ਵਿਆਹ ਹੋਇਆ ਸੀ ਤੈਨੂੰ ਪਤਾ ਕਿੱਥੇ ਵਿਆਹ ਹੋਇਆ ਸੀ ਮੈਂ ਨਾ ਬਾਈ ਮੈਨੂੰ ਤਾਂ ਨਹੀਂ ਪਤਾ ਉਹ ਤਾਂ ਬਾਪੂ ਨੂੰ ਪਤਾ ਸੀ ਵੀ ਤੂੰ ਕਿਹੜੇ ਪਿੰਡ ਵਿਆਹ ਹੋਇਆ ਅਤੇ ਕਿੰਨਾ ਦਾ ਘਰ ਹੈ ਹੁਣ ਤੈਨੂੰ ਪਤਾ ਹੈ ਬਾਪੂ ਵੀ ਨਹੀਂ ਰਿਹਾ ਫਿਰ ਬਾਈ ਮੈਂ ਵਿਆਹ ਕਰਾਉਣਾ ਹੁਣ ਉਹ ਵਿਆਹ ਤਾਂ ਕਰਾਉਣਾ ਪਰ ਉਹ ਘਰ ਕਿਵੇਂ ਲੱਭਾਂਗੇ ਕਿਹੜਾ ਪਿੰਡ ਆ ਪੁਣ ਤਾਂ ਕੁਛ ਵੀ ਨਹੀਂ ਪਤਾ ਉਹਨਾਂ ਬਾਰੇ ਬਾਈ ਇਹੀ ਤਾਂ ਪਤਾ ਕਰਨਾ ਫਿਰ ਪਤਾ ਕਰੀਏ ਆਪਾਂ ਮੈਂ ਕਿਹਾ ਜੀ ਸੁਣਦੇ ਹੋ ਕਿਹਦੀਆਂ ਗੱਲਾਂ ਚਾਹੁੰਦੇ ਹੋ ਤੁਸੀਂ ਇਹ ਤਾਂ ਐਵੇਂ ਹੀ ਮਾਰੀ ਜਾਂਦਾ ਆਪਣੀਆਂ ਹੀ ਕਰਾਉਣਾ ਇੰਨੇ ਵਿਆਹ ਵੱਡੇ ਨਾਡੂ ਖਾਣੇ ਜਿਹੜੇ ਬਜ਼ੁਰਗਾਂ ਨੇ ਇਹਦਾ ਰਿਸ਼ਤਾ ਕੀਤਾ ਸੀ ਜਦੋਂ ਉਹੀ ਨਹੀਂ ਰਹੇ ਨਾ ਪੂਰੇ ਪਿੰਡ 'ਚ ਪਤਾ ਕਿਸੇ ਨੂੰ ਵੀ ਇਹ ਕਿੱਥੇ ਮੰਗਿਆ ਕਿੱਥੇ ਇਹਦੀ ਪੱਕ ਠੱਕ ਹੋਈ ਹੈ ਇਹ ਕਰਾਊਗਾ ਵਿਆਹ ਇਹਦਾ ਕਿੱਥੇ ਵਿਆਹ ਹੋਜੂ ਇਹ ਤਾਂ ਛੜਾ ਮਰੂ ਛੜਾ ਤੁਸੀਂ ਆ ਜਾਓ ਚੁਬਾਰੇ ਤੇ ਗੱਲ ਸੁਣ ਲਾ ਭਾਬੀ ਜੇ ਗੱਲ ਆ ਨਾ ਤਾਂ ਕੱਲ੍ਹ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਘਰ ਵਾਲੀ ਲੈ ਕੇ ਆਊਂ ਜੇ ਨਾ ਲੈ ਕੇ ਆਇਆ ਨਾ ਤਾਂ ਮੈਂ ਤੁਹਾਨੂੰ ਮੂੰਹ ਨਹੀਂ ਦਿਖਾਉਂਦਾ ਮੇਰੀ ਗੱਲ ਸੁਣ ਲਈ ਧਿਆਨ ਨਾਲ ਮੇਰਾ ਨਾਮ ਵੀ ਨਾਜਰ ਸਿੰਘ ਨਹੀਂ ਘੋੜੀ ਤਾਂ ਬੰਨਤੀ ਚੱਲ
पानी देखदा कि पीण नू गला बहुत सुक्या पिया नाले लिया पिंड आ गया सहुरे का घर भी लभदा की पता मिली जाए बड़ा चंगे घर का मुंडा लगता है सोना सोना बहुत पाया कंठा भी पाया लगता है बाबे ने मेरी छेती सुन ली ये कोई माता बैठे ने इन्हें तो पुछदा पानी इन्हें कोल की पता होवे ठगी का जगाड़ बन गया था बाबे ने तो मेरी छेती सुन ली देख दी मैं वो कोले जाके ये तो तुरिया भी मेरे कणियों ही आता है अज तक बन गया काम मेरा ठगी का सस्रीकाल माता जी सस्रीकाल पुत ओ पानी चाहिए सी जी मेनू प्यास बहुत लगी है मैं ना दूरों आया जी ले पुत पानी दी की गल कर देगा तैनू पानी भी मिलूगा दुध भी मिलूगा रोटी भी मिलूगी तैनू रहन दा भी इंतजाम मिलूगा आ जा मेरा पुत आ साडा घर नेड़े ही है तू आ जा मेरे नाल चलो जी लगदा मेरी सस आ इहने मेनू पछाण लिया बन गई गल ओ तेरा शुक्र आ रब्बा माता नवी मुर्गी चक लिया बेटा पिंड की फिरनी तो फिर खड़ जा दस दया तेन नी कुड़ी ले पानी का गिलास फड़ा के आठ जा तू फड़ा के पानी का गिलास है कितों चक के लिया यही मेरे घर वाली आ सोहनी बहुत आ जिंदा रहो बापू नजारा लिया सामी मोटी है चंगा तो कंठा पाया चंगी छांपा छूंपा पाइया तागड़े घर का लगता है हूँ तुम अपनी सारी स्कीम जिमें आप ठगते हैं उम्मीद जुकरी ठगना है बेबे तू चिंता ना कर ये वर्गे किन्ने कबूतर ठगे आ पहला क्यों मुंडो तैयार हो तैयार चलो फिर लाओ अपनी स्कीम ठीक है बेबे मेरे साले होने साले चारे देख कि कट्टियां वर्गे पे ने चल वधिया रिश्तेदार तकड़े ठीक रहिंदे ने किते कम कुम पै जांदा सत श्रीकाल होर ठीक हो चलो वधिया वधिया समान जल आगे रखता इन्नी सेवा तो अभी घर रिश्तेदार कर देने जी छोटी जी महफल ला लेने क्यों भी मुंडे देखते कि फिर पाओ मोटा जा तिखी लगती है तिखी होगी जी घर की कढ़ी आ बहुत फ्रूट पाया लौंग लैचियां सेब होर पता नहीं की कुछ पाया थोड़े वास्ते पा होर पा ओए मैनू पाई जाने आप भी लाओ हाँ चकू लो
ਲਓ ਮੁੰਡਿਓ ਬਾ ਹੁਣ ਸਾਡੀਆਂ ਹੁਣ ਹੋਰ ਨਹੀਂ ਪੀਣੀ ਆਪਾਂ ਨੇ ਹਲੇ ਕੀ ਪੀਤੀ ਆਪਾਂ ਹਜੇ ਤਾਂ ਆਪਣਾ ਮੁਰਗਾ ਰਿੱਝਦਾ ਸੀ ਚੁੱਲ੍ਹੇ ਤੇ ਦੇਸੀ ਆ ਸਾਲੇ ਧਰਿਆ ਕੋਈ ਮਰੀ ਜਾਂਦੇ ਹੋ ਕੁੱਕੜ ਰੱਖਿਆ ਹੋਇਆ ਰੱਖਿਆ ਹੋਇਆ ਤੁਸੀਂ ਇੱਕ ਲਾਓ ਬਸ ਮੁਰਗਾ ਰਿੱਝਦਾ ਮੈਂ ਲੈ ਲੈ ਦੋ ਹਾਂ ਤੂੰ ਦੇ ਜਾ ਦੇਖਿਆ ਇੱਕ ਛੋਟੇ ਛੋਟੇ ਹੋਰ ਲਾ ਲਓ ਨਹੀਂ ਤੁਸੀਂ ਐਂ ਕਰੋ ਹੁਣ ਮੁਰਗੇ ਮਰਗੇ ਦਾ ਪ੍ਰਬੰਧ ਕਰੋ ਮੈਂ ਮੜਾ ਟੇਡਾ ਬਣਾ ਉਹ ਇੱਕ ਇੱਕ ਤਾਂ ਲਾ ਲੈਂਦੇ ਜੀ ਇੱਕ ਨਾਲ ਇੱਕ ਤਾਂ ਬਣਦਾ ਹੈ ਇੱਕ ਤਾਂ ਬਣਦਾ ਹੈ ਉਹ ਚਲੋ ਜੇ ਤੁਸੀਂ ਇੰਨੇ ਪਿਆਰ ਨਾਲ ਕਹਿ ਰਹੇ ਹੋ ਫਿਰ ਲਵਾ ਦਿਓ ਓਏ ਆ ਮੁੰਡੇ ਨੇ ਬੈਗ ਨਹੀਂ ਲਾਇਆ ਲਾਉਗਾ ਜੀ ਲਾਉਗਾ ਇਹ ਵੀ ਲਾਉਗਾ ਲਾਓ ਸਾਰੇ ਇਕੱਠੇ ਲਾਵਾਂਗੇ ਤੁਸੀਂ ਆਰਾਮ ਕਰੋ ਅਸੀਂ ਕੁੱਕੜ ਭੁੰਨ ਗਏ ਔਰ ਠੀਕ ਆ ਠੀਕ ਆ ਠੀਕ ਆ ਦੇਖ ਭਾਈ ਇਹ ਤਾਂ ਸਾਡੇ ਘਰ ਦਾ ਰਿਵਾਜ ਹੈ ਜਿਹੜਾ ਵੀ ਕੋਈ ਨਵਾਂ ਮਹਿਮਾਨ ਸਾਡੇ ਘਰ ਆਉਂਦਾ ਹੈ ਉਹਨੂੰ ਅਸੀਂ ਬੁਝਾਰਤ ਪਾਉਂਦੇ ਹਾਂ ਗੁੱਸਾ ਕਰ ਗਿੱਲਾ ਕਰ ਇਹ ਬੁਝਾਰਤ ਤਾਂ ਤੈਨੂੰ ਬੁੱਝਣੀ ਪਊ ਹੋਲਾ ਮਾਤਾ ਜੀ ਗੁੱਸਾ ਕਿਉਂ ਕਰਨਾ ਰਿਸ਼ਤੇਦਾਰਾਂ ਦਾ ਕੋਈ ਗੁੱਸਾ ਕਰੀਦਾ ਹੁੰਦਾ ਰਿਸ਼ਤੇਦਾਰ ਸਾਲਾ ਲੱਗਦਾ ਟਾਈਟ ਹੋ ਗਿਆ ਪਰ ਬੁਝਾਰਤ ਇੰਨੀ ਸੌਖੀ ਨਹੀਂ ਉਹ ਕੋਈ ਨਹੀਂ ਕੋਈ ਨਹੀਂ ਤੁਸੀਂ ਪਾਓ ਤਾਂ ਸਹੀ ਦੇਖੋ ਜੀ ਅਸੀਂ ਤੁਹਾਨੂੰ ਬੁਝਾਰਤ ਪਾਉਂਦੇ ਹਾਂ ਜੇ ਤੁਸੀਂ ਬੁਝਾਰਤ ਸੁਣ ਕੇ ਕਹਿਤਾ ਵੀ ਇਹ ਗੱਲ ਐਂ ਹੋ ਨਹੀਂ ਸਕਦੀ ਤਾਂ ਤੁਸੀਂ ਸਾਨੂੰ 20,000 ਰੁਪਇਆ ਦਿਓਗੇ ਕਿਉਂ ਮਨਜ਼ੂਰ ਹੈ ਉਹ ਹਾਂ ਹਾਂ ਮਨਜ਼ੂਰ ਹੈ ਸੁਣਾਓ ਚੱਲ ਫਿਰ ਠੀਕ ਹੈ ਲੈ ਸੁਣ ਫਿਰ ਅਸੀਂ ਪਹਿਲਾਂ ਸਬਜ਼ੀ ਦਾ ਕੰਮ ਕਰਦੇ ਹੁੰਦੇ ਸੀ ਅਸੀਂ ਸਵੇਰੇ ਉੱਠ ਕੇ ਸਬਜ਼ੀ ਮੰਡੀ 'ਚ ਸਬਜ਼ੀ ਲੈਣ ਚਲੇ ਗਏ ਅਤੇ ਉਸ ਦਿਨ ਕਿਤੇ ਸਬਜ਼ੀ ਦਾ ਭਾਅ ਬਹੁਤ ਘੱਟ ਸੀ ਅਸੀਂ ਸਬਜ਼ੀ ਖਰੀਦ ਲਈ ਵੱਧ ਸਾਡੇ ਕੋਲ ਹੋ ਗਿਆ ਵਜ਼ਨ ਜ਼ਿਆਦਾ 4 ਪੰਡਾਂ ਹੋ ਗਈਆਂ 4 ਅਸੀਂ ਉਹ 4 ਪੰਡਾਂ ਖਰੀਦੀਆਂ ਘੋੜੀ ਉੱਤੇ ਲੱਦੀਆਂ ਉੱਥੋਂ ਅਸੀਂ ਚੱਲ ਪਏ ਸ਼ਹਿਰ 'ਤੇ ਸਾਡੇ ਪਿੰਡ ਦੇ ਵਿਚਾਲੇ ਇੱਕ ਟੋਭਾ ਆਉਂਦਾ ਸੀਗਾ ਉੱਥੇ ਆ ਕੇ ਸਾਡੀ ਘੋੜੀ ਵਿਚਾਲੋਂ ਟੁੱਟ ਗਈ ਲੈ ਤਾਂ ਹੋ ਗਈ ਸਾਡੇ ਛੋਟੇ ਨੂੰ ਸਕੀਮ ਸੋਝੀ ਇਹਨੇ ਟੋਭੇ 'ਚੋਂ ਚਿਕਣੀ ਮਿੱਟੀ ਕੱਢੀ ਲਿਆ ਕੇ ਮੈਨੂੰ ਦੇ ਦਿਆ ਕਰੀ ਮੈਂ ਘੋੜੀ 'ਤੇ ਲਿਪਦਾ ਕਰਾਂ ਇਹ ਟੋਭੇ 'ਚੋਂ ਮਿੱਟੀ ਲਿਆਇਆ ਕਰੇ ਚਿਕਣੀ ਮੈਂ ਘੋੜੀ 'ਤੇ ਲਿਪਦਾ ਕਰਾਂ ਲਿਪੀ ਗਿਆ ਲਿਆਈ ਗਿਆ ਲਿਪੀ ਗਿਆ ਲਿਆਈ ਗਿਆ ਆਖਿਰਕਾਰ ਘੋੜੀ ਪੂਰੀ ਲਿਪਤੀ ਫਿਰ ਅਸੀਂ ਉਹ ਧੁੱਪ 'ਚ ਪਾਤੀ ਸੁੱਕਣੀ ਅੱਛਾ ਘੰਟੇ 'ਚ ਉਹ ਗਈ ਸੁੱਕ ਅਸੀਂ ਫੇਰ ਦੁਬਾਰਾ ਉਹਦੇ 'ਤੇ ਉਹ 4 ਪੰਡਾਂ ਲੱਦੀਆਂ ਨਾਲ ਸਾਡੇ ਵਾਲਾ ਛੋਟਾ ਥੱਕਿਆ ਹਜੀ ਇਹ ਵੀ ਉੱਤੇ ਬਿਠਾ ਦਾ ਘੋੜੀ ਪਹਿਲਾਂ ਨਾਲੋਂ ਵੀ ਤੇਜ਼ ਚੱਲੇ ਇਹ ਦੱਸ ਫਿਰ ਗੱਲ ਸੱਚੀ ਹੈ ਕਿ ਝੂਠੀ ਗੱਲ ਤੁਹਾਡੀ ਜਮਾਂ ਸੱਚੀ ਆ ਉਹ ਸਾਡੇ ਪਿੰਡ ਵੀ ਐਂ ਹੋਇਆ ਇੱਕ ਵਾਰ ਇੱਕ ਮੱਝ ਛੱਪੜ ਚ ਨਾ ਆਵੇ ਉਹ ਗਾਰੇ 'ਚ ਲਿਬੜ ਕੇ ਘਰ ਆ ਗਈ ਘਰ ਆ ਕੇ ਖੁਰਲੀ ਨਾਲ ਲੱਗ ਕੇ ਬੈਠ ਗਈ ਉਹ 12 ਸਾਲ ਹੋ ਗਏ ਖੁਰਲੀ ਨਾਲ ਹੀ ਚਿੱਪੀ ਬੈਠੀ ਆ ਉਹ ਟੋਬੇ ਦੀ ਚਿਕਣੀ ਮਿੱਟੀ ਦਾ ਜੋੜ ਤਾਂ ਬਹੁਤ ਮਜ਼ਬੂਤ ਹੁੰਦਾ ਇਹਦਾ ਟੁੱਟਦਾ ਹੀ ਨਹੀਂ ਲੈ ਫਿਰ ਹੁਣ ਤੁਸੀਂ ਬੁੱਝੋ ਬੁਝਾਰਤ ਜੇ ਤਾਂ ਤੁਸੀਂ ਕਹਿਤਾ ਵੀ ਇਹ ਗੱਲ ਹੋ ਨਹੀਂ ਸਕਦੀ ਤੁਹਾਨੂੰ ਰੁਪਈਆ 40,000 ਦੇਣਾ ਪੈਣਾ ਨਹੀਂ ਮੈਂ ਰੁਪਈਆ 30,000 ਦਊਂ
ਸੁਣਾਵਾ। ਹਾਂ ਹਾਂ ਤਿਆਰਾਂ। ਉਹ ਮੈਂ ਸੀ 8 ਸਾਲ ਦਾ, ਮੇਰੇ ਬਾਪੂ ਨੇ ਮੇਰਾ ਕਰਤਾ ਵਿਆਹ। ਉਹ ਮੈਨੂੰ ਧੱਕੇ ਨਾਲ ਫੜ ਫੁੜ ਕੇ ਲੈ ਗਏ ਉੱਥੇ, ਨੰਦ ਨੁੰਦ ਕਰਾ ਲਿਆਏ, ਅਤੇ ਉਸ ਤੋਂ ਬਾਅਦ ਮੇਰਾ ਬਾਪੂ ਗਿਆ ਗੁਜਰ। ਅੱਛਾ। ਹਾਂ ਅਤੇ ਆਹ ਦਿਨ ਆ ਗਏ। ਅਤੇ ਪਿੰਡ 'ਚ ਮੈਨੂੰ ਲੋਕ ਕਿਹਾ ਕਰਨ, ਤੇਰਾ ਤਾਂ ਵਿਆਹ ਹੋਇਆ, ਤੂੰ ਆਪਣੇ ਘਰ ਦੇ ਕਿਉਂ ਨਹੀਂ ਲਿਆਉਂਦਾ ਹੈਗਾ, ਅਤੇ ਪਿੰਡ ਕਿਸੇ ਨੂੰ ਪਤਾ ਨਾ। ਫਿਰ ਮੈਂ ਬੇਬੇ ਤੋਂ ਵੀ ਪੁੱਛਿਆ, ਬੇਬੇ ਕਹਿੰਦੀ ਭਾਈ ਸਹੁਰੇ ਤਾਂ ਮੈਨੂੰ ਵੀ ਨਹੀਂ ਪਤਾ। ਲੈ ਫਿਰ ਮੈਂ ਸੋਚਿਆ ਵੀ ਇਹ ਤਾਂ ਮੈਨੂੰ ਆਪੇ ਲੱਭਣਾ ਪੈਣਾ। ਫਿਰ ਬਾਈ ਮੈਂ ਘੋੜੀ ਹਾਰ ਸ਼ਿੰਗਾਰ ਕੇ ਆ ਕੈਂਠੇ ਕੁੰਠੇ ਪਾ ਕੇ ਮੈਂ ਕਿਹਾ ਚੱਲ ਸਹੁਰਿਆਂ ਦਾ ਪਿੰਡ ਲੱਭ ਕੇ ਆਉਂਦੇ ਹਾਂ। ਫਿਰ ਬਾਈ ਮੈਂ ਲੰਬੀ ਬਾਟ ਤੁਰਿਆ ਆਵਾਂ, ਰਸਤਾ ਆਪਣਾ ਗਰਮੀ ਸੀ, ਗਰਮੀ 'ਚ ਮੈਨੂੰ ਲੱਗ ਗਈ ਪਿਆਸ। ਆ ਮਾਤਾ ਜੀ ਉੱਥੇ ਪਾਣੀ ਭਰੀ ਜਾਂਦੇ ਸੀ, ਮੈਂ ਕਿਹਾ ਮਾਤਾ ਜੀ ਪਾਣੀ ਪਿਲਾ ਦਿਓ। ਮਾਤਾ ਜੀ ਕਹਿੰਦੀ ਲੈ ਪੁੱਤ ਪਾਣੀ ਦੀ ਕਿਹੜੀ ਗੱਲ ਆ, ਤੂੰ ਘਰੇ ਚੱਲ ਤੈਨੂੰ ਦੁੱਧ ਪਿਆਨੀ ਆ। ਮੈਂ ਸੋਚਿਆ ਵੀ ਲੈ ਵੀ ਰੱਬਾ ਸੁਣ ਲਈ ਤੂੰ, ਇਹਨੇ ਮੈਨੂੰ ਪਛਾਣ ਲਿਆ ਤਾਂ ਮੇਰੀ ਸੱਸ ਆ। ਬਸ ਫਿਰ ਕੀ ਸੀ, ਮਾਤਾ ਜੀ ਮੈਨੂੰ ਘਰੇ ਲੈ ਆਏ, ਘਰੇ ਲਿਆਏ ਇੱਕ ਸੋਹਣੀ ਜਿਹੀ ਕੁੜੀ ਪਾਣੀ ਦਾ ਗਲਾਸ ਲੈ ਕੇ ਆਈ। ਮੈਂ ਸੋਚਿਆ ਵੀ ਇਹ ਮੇਰੇ ਘਰ ਦੀ ਆ, ਇਹ ਜਵਾਨ ਹੋ ਗਈ। ਉਸ ਤੋਂ ਬਾਅਦ ਤੁਸੀਂ ਆਏ, ਤੁਸੀਂ ਆ ਕੇ ਦੇਸੀ ਰੱਖਤੀ ਨਾਲੇ ਫਤਿਹ ਬੁਲਾਤੀ। ਮੈਂ ਸੋਚਿਆ ਲੈ ਬਣ ਗਿਆ ਕੰਮ, ਇਹ ਤਾਂ ਮੇਰੇ ਸਾਲੇ ਨੇ, ਮੈਨੂੰ ਤਾਂ ਸਹੁਰੇ ਘਰ ਮਿਲ ਗਿਆ। ਹੁਣ ਤੁਸੀਂ ਦੱਸੋ ਫਿਰ ਮਿੱਤਰੋ, ਗੱਲ ਸੱਚੀ ਆ ਕਿ ਝੂਠੀ ਆ? ਹੋ ਇਹਨੂੰ ਕੀ ਹੋ ਗਿਆ, ਲੱਗਦਾ ਇਹ ਹਾਰ ਗਿਆ ਹੈ, ਚੱਲ ਗਿਆ ਡਰਦਾ। ਹਾਂ ਤੁਸੀਂ ਦੱਸੋ ਫਿਰ। ਦੇਖ ਭਾਈ ਅਸੀਂ ਤੈਨੂੰ ਦੱਸ ਦਿਆ, ਸਾਨੂੰ ਥੋੜ੍ਹਾ ਜਿਹਾ ਦੇ ਟਾਈਮ, ਅਸੀਂ ਸਲਾਹ ਕਰ ਲਈ। ਕੋਈ ਨਹੀਂ ਕੋਈ ਨਹੀਂ, ਕਰ ਲਓ ਸਲਾਹ। ਕਰ ਲਓ ਸਲਾਹ, ਕੀ ਕਰੋਗੇ? ਮਾਤਾ ਇੱਕੋ ਹੱਲ ਆ ਮਾਤਾ, ਜਾਂ ਤੁਹਾਨੂੰ 40,000 ਦੇਣਾ ਪੈਣਾ ਜਾਂ ਫਿਰ